स्वित्री पता नहीं कदों आएगी, दो हफ्ते तो छतरी टाणी बैठा। ओए स्वित्री तेरी नहीं, ओ तितर पंगिया, स्वित्री ता मेरी है। ओए ढाबे आले बाबा जी, समझदे क्यों नहीं तुसी, कदों समझ आएगी तुहानू देसियां नू, स्वित्री मेरी है। तेरे दिमाग च अजे भी भांडे मांजण दी भू गई नहीं अजे तक। ओ आ गए। सत श्री अकाल अंकल जी। सत श्री अकाल जी। सत श्री अकाल। पहने अंकल जी? नहीं नहीं, हाल तो मैं यंग हाँ। आओ भी मोबाइल मैरिज ब्यूरो वाले हो, बड़े दिन लाते तुसी, सवित्री किथे है मेरी? सवित्री चली गई जी। चली गई? किथे चली गई? अंकल जी सवित्री आंटी रब दे घर चली गई। इस तरह किस तरह चली गई रब दे घर? पैसे तो असी दिते ने, शगन असी दिता। की गल, उन्हें किसी होर नाल ब्याह करा लिया? इंज ही समझो अंकल जी, वो तो रब नाल ब्याह ही गई। ऐ किवें ब्याह करा लिया रब नाल? शगन तां थोनू असी दिता सी। अंकल जी आंटी जांदे हुए शगन भी नाल रह गई रब दे घर। बुझारता जी ना पाओ, छेती दसो मेरी सवित्री किथे है? मैं तो पिछले दो हफ्ते तो छतरी ताली बैठा। अंकल जी सवित्री रब नू प्यारी होगी। ओए मुंह संभाल के बोल, ओए मेरी सवित्री मनु छट के नहीं जा सकती। तो तनु दोनों नु छट के जा चुकी अंकल जी, कुल जा सवित्री नु आप हाथ जोड़ के उस विछड़ी रूह लई, उस दी आत्मा दी शांति लई प्रार्थना करिए। ओ मेरी प्यारी सवित्री, तू ऐदा किदा जा सकती है मनु छट के? मैं तो हले छतरी थले बैठ के तेरे नाल मिठिया मिठिया प्यारिया प्यारिया गल्ला करनिया सन मेरी प्यारी सवित्री। मेरी प्यारी सवित्री जी, मैं तो तुहानू दिलों प्यार करन लग गया सी, दो हफ्ते तो इंतजार करते करते मेरा तो गुलाब का फुल भी मर जा गया। क्यों मेरी जय मालो ठोकर मार के चली गई मेरी रानी है, हे मेरी सवित्री है। ओए चुप कर, चुप। ढाबे वाले बाबे, सब तेरा कीता कराया, ना तू उधर बिच पानी मारदा ते ना ये सारा स्यापा पैंदा, ना वो बेचारी अपनी जान तो जानदी, हुन तेरे करके सारा स्यापा होया। ओए तितर भंगिया, शगन दी बात सगनी तू पहला कीती सी, शगन तू दित्ता सी पहला। मैं ते दित्ता सी फिर मेरे घर आवे, इसलिए नहीं दिता सी के रब दे घर चली जावे। रोना बंद करो प्यारे अंकलो, भुल जाओ सवित्री नू, हुण तुहाडी जिंदगी लई कुछ नवा प्लान करना पेगा। हौसला रखो अंकल जी, जे रब एक दरवाजा बंद करदा तां दूसरा खोल भी दिंदा। हौसला किवें रखा, सवित्री दे जान दा मेरी जिंदगी च बहुत वड्डा लॉस आ। मेरी जिंदगी विच भी ना पूरा होण वाला घाटा। Shut up! बाबे वाला ढाबा। चुप हो तितर फंगी। अंकल जी असी तुहाडा खर्चा बचाया, शाबाश दिओ सानू। एक लाख रुपया जिहड़ा सवित्री ने सानू ब्याह ते देना सी, ओ किथे गया? ते शगन, शगन जिहड़ा असी तुहानू दित्ता आ ओ किथे आ? लियाओ दिओ साडा शगन। लाख रुपया ते शगन दी रकम सवित्री आंटी नाल ही लै गई मरदी होई। पहली बार सुनिया आ ਕਿ ਕੋਈ ਮਰਦਾ ਹੋਇਆ ਪੈਸੇ ਨਾਲ ਲੈ ਗਿਆ ਆਪਣੇ? ਇਹ ਤਾਂ ਹੋ ਹੀ ਨਹੀਂ ਸਕਦਾ, ਬੰਦਾ ਖਾਲੀ ਹੱਥ ਆਉਂਦਾ ਤੇ ਖਾਲੀ ਹੱਥ ਹੀ ਜਾਂਦਾ। ਵੈਸੇ ਸਵਿਤਰੀ ਨੂੰ ਹੋਇਆ ਕੀ ਸੀਗਾ? ਅੰਕਲ ਜੀ ਸਵਿਤਰੀ ਨੂੰ ਆਇਆ ਸੀ ਹਾਰਟ ਅਟੈਕ, ਸਾਨੂੰ ਉਸਨੂੰ ਹਸਪਤਾਲ ਵਿੱਚ ਐਡਮਿਟ ਕਰਵਾਉਣਾ ਪਿਆ। ਅਤੇ ਅੰਕਲ ਜੀ ਹਸਪਤਾਲ 'ਚ ਸਵਿਤਰੀ ਦੋ ਹਫ਼ਤੇ ਰਹੀ ਆ, ਦੋ ਹਫ਼ਤੇ ਸਾਰਾ ਖਰਚਾ ਹਸਪਤਾਲ 'ਚ ਲੱਗ ਗਿਆ। ਤੁਹਾਡਾ ਦੱਸਣਾ ਫਰਕ ਨਹੀਂ ਪੈਂਦਾ ਸੀ ਸਵਿਤਰੀ ਹੌਸਪੀਟਲ 'ਚ? ਉਹ ਅਸੀਂ ਸ਼ਗਨ ਦੇ ਦਿੱਤਾ ਸੀ, ਸਵਿਤਰੀ ਸਾਡੀ ਹੋ ਚੁੱਕੀ ਸੀ, ਫਿਰ ਤੁਹਾਡਾ ਤੁਸੀਂ ਦੱਸਿਆ ਕਿਉਂ ਨਹੀਂ ਵੀ ਉਹ ਹੌਸਪੀਟਲ 'ਚ? ਅੰਕਲ ਜੀ ਤੁਹਾਨੂੰ ਕਿਹਾ ਨਾ, ਜੇ ਰੱਬ ਇੱਕ ਛਤਰੀ ਬੰਦ ਕਰ ਦਿੰਦਾ ਤਾਂ ਦੂਜੀ ਛਤਰੀ ਖੋਲ੍ਹ ਦਿੰਦਾ। ਤੁਹਾਡਾ ਮਤਲਬ ਆ ਕਿ ਜੇ ਇੱਕ ਅੰਬਰੈਲਾ ਬੰਦ ਹੋ ਜਾਂਦਾ ਦੂਜਾ ਖੁੱਲ੍ਹ ਜਾਂਦਾ? ਉਹ ਨਹੀਂ ਅੰਕਲ ਜੀ, ਇਹਦੇ ਕਹਿਣ ਦਾ ਮਤਲਬ ਹੈ ਜੇ ਰੱਬ ਇੱਕ ਦਰਵਾਜ਼ਾ ਬੰਦ ਕਰਦਾ ਤਾਂ ਦੂਜਾ ਦਰਵਾਜ਼ਾ ਖੋਲ੍ਹ ਦਿੰਦਾ। ਓ ਇਹ ਪੰਜਾਬ 'ਚ ਹੀ ਹੁੰਦਾ ਹੈ। ਅੰਕਲ ਜੀ ਅਸੀਂ ਤਾਂ ਲੁੱਲੇ ਲੰਗੜਿਆਂ ਦੇ ਵਿਆਹ ਕਰਤੇ, ਤੁਸੀਂ ਤੇ ਫਿਰ ਵੀ ਹੱਟੇ ਕੱਟੇ ਹੋ। ਐ ਦੇਖੋ ਫੋਟੋ ਸ਼ਾਂਤੀ ਦੀ, ਐ ਬੈਠੂ ਤੁਹਾਡੀ ਛਤੜੀ ਥੱਲੇ। ਹੈ ਇਹ ਤੇ
ਸਵਿਤਰੀ ਤੋਂ ਵੀ ਬਿਊਟੀਫੁਲ ਹੈ। ਦੇਖਿਆ ਹੱਥ ਲਾਏ ਤਾਂ ਮੈਲੀ ਹੁੰਦੀ ਹੈ, ਤੁਸੀਂ ਫੋਟੋ ਨੂੰ ਹੱਥ ਲਾਇਆ ਫੋਟੋ ਮੈਲੀ ਹੋ ਗਈ। ਮੈਨੂੰ ਪਸੰਦ ਆ ਯਾ, ਤੁਸੀਂ ਗੱਲਬਾਤ ਚਲਾਓ ਫਿਰ ਅੱਗੇ। ਹਾਂ ਯਾ ਉਹ ਬਈ ਮੇਰਾ ਵੀ ਕਰ ਦੋ ਰੋਟੀ ਟੁੱਕ ਪੱਕਦਾ ਕਿਤੇ। ਅੰਕਲ ਜੀ ਕਰ ਦਿੰਦੇ ਆ ਕਰ ਦਿੰਦੇ ਆ। ਅੱਛਾ ਆਹ ਦੇਖੋ ਤੁਹਾਡੇ ਲਈ ਦੇਖੀ ਹੈ ਭਾਗਾ ਵਾਲੀ, ਉਹਦੀ ਫੋਟੋ ਦੇਖੋ। ਹਾਂ ਹਾਂ ਵਧੀਆ ਬਾਈ, ਇਹਦਾ ਦੇਖਣ ਨੂੰ ਜਮਾਂ ਅੰਗਰੇਜ਼ਣੀ ਜੀ ਲੱਗਦੀ ਹੈ ਨਾ, ਪਰ ਇਹਨੇ ਵਾਲ ਤਾਂ ਘਟਾਏ ਹੋਏ ਨੇ। ਓਹੋ ਅੰਕਲ ਜੀ ਉਹ ਇਹ ਪਹਿਲਾਂ ਮਾਡਲਿੰਗ ਕਰਦੀ ਸੀ, ਹੁਣ ਤਾਂ ਇਹਦੇ ਵਾਲ ਲੰਬੇ ਨੇ, ਆਹ ਲੱਕ ਲੱਕ ਤੱਕ ਆਉਂਦੇ ਨੇ। ਅੱਛਾ ਹਾਂ ਇਹਦਾ ਨਾਂ ਕੀ ਹੈ ਭਲਾ? ਅੰਕਲ ਭਾਗਾ ਵਾਲੀ ਹੈ, ਤੁਹਾਨੂੰ ਕਿਹਾ ਤਾਂ ਜਿਹਦੇ ਘਰ ਵੀ ਜਾਊਗੀ ਉਹਦੇ ਪਾਕ ਖੋਲ ਦੂ। ਸੋਚ ਲਓ। ਲੈ ਸੋਚਣਾ ਕੀ ਹੈ, ਜਿਹਦੇ ਘਰ ਭਾਗਾਂ ਵਾਲੀ ਆਊਗੀ ਹੋਰ ਕੀ ਚਾਹੀਦਾ ਦੱਸ, ਬਸ ਕਰ ਦਿਓ ਰਿਸ਼ਤਾ ਪੱਕਾ। ਸ਼ਗਨ ਦੱਸੋ ਕਿੰਨਾ? ਓਹੋ ਤੁਹਾਨੂੰ ਪਤਾ ਤਾਂ ਹੈਗਾ ਅੰਕਲ ਜੀ, 500 ਰੁਪਏ ਰੇਟ ਚੱਲ ਰਿਹਾ, ਇਸ ਤੋਂ ਘੱਟ ਤੁਸੀਂ ਕੀ ਦੇਵੋਗੇ? ਆਹ ਫੜੋ ਫਿਰ ਸ਼ਗਨ ਦੇ ਪੈਸੇ 500 ਰੁਪਏ, ਕਰ ਦਿਓ ਮੇਰਾ ਰਿਸ਼ਤਾ ਪੱਕਾ। ਮੈਂ ਕਿਹੜਾ ਕਿਸ ਤੋਂ ਘੱਟ ਆ, ਆਹ ਲਓ ਫੜੋ 500 ਰੁਪਇਆ। ਕਿੱਥੇ ਫਲੇ ਪਿਆ ਤਿੱਤਰ ਪੰਗੀ। ਜੈਮਾਲਾ ਵੀ ਖਰੀਦਣੀ ਅੰਕਲ ਜੀ, ਕੱਢੋ 1000-1000 ਹੋਰ। ਉਹ ਜੈਮਾਲਾ ਦੇ ਤਾਂ ਤੁਹਾਨੂੰ ਦਿੱਤੇ ਹੋਏ ਨੇ ਪਹਿਲਾਂ, ਅਸੀਂ ਜਦੋਂ ਸਵਿਤਰੀ ਨਾਲ ਰਿਸ਼ਤਾ ਪੱਕਾ ਕਰਨ ਦੀ ਗੱਲ ਚੱਲੀ ਸੀ ਆਪਣੀ। ਓਹੋ ਅੰਕਲ ਜੀ ਤੁਸੀਂ ਵੀ ਸਿਆਣੇ ਬੈਣੇ ਬੰਦੇ ਹੋ, ਹੈ ਮਰੇ ਹੋਈ ਦੀ ਜੈਮਾਲਾ ਕੋਈ ਵਿਆਹ ਦੇ ਲਈ ਵਰਤਦਾ? ਦੱਸੋ। ਬਿਲਕੁਲ ਸਹੀ ਕਿਹਾ ਇਸਨੇ ਜੀ, ਸਵਿਤਰੀ ਤਾਂ ਮਰ ਚੁੱਕੀ ਹੈ, ਸ਼ਾਂਤੀ ਦੇ ਭਾਗਾਂ ਵਾਲੀ ਲਈ ਸਾਨੂੰ ਫਰੈਸ਼ ਜੈਮਾਲਾ ਚਾਹੀਦੀ ਹੈ ਜੀ। ਬਦ ਸ਼ਗਨੀ ਨਾ ਕਰੋ, ਇਹਦੇ ਘਰ ਵਿੱਚ ਸ਼ਾਂਤੀ ਦੀ ਜਗ੍ਹਾ ਸ਼ਾਂਤੀ ਆਊਗੀ। ਯਾ ਯੂ ਰਾਈਟ ਯੰਗ ਮੈਨ, ਬਿਲਕੁਲ ਮੈਂ ਆਪਣੇ ਘਰ 'ਚ ਸ਼ਾਂਤੀ ਚਾਹੁੰਦਾ ਹਾਂ, ਅਸ਼ਾਂਤੀ ਨਹੀਂ। ਆਹ ਲਓ ਜੈਮਾਲਾ, ਖੁਸ਼ਬੂ ਵਾਲੀ, ਫਰੈਸ਼ ਫੁੱਲਾਂ ਵਾਲੀ। ਮੈਂ ਕਿਹੜਾ ਕਿਸੇ ਤੋਂ ਘੱਟ ਹਾਂ, ਆਹ ਫੜੋ ਮੇਰੀ ਭਾਗਾਂ ਵਾਲੀ ਦੀ ਜੈਮਾਲਾ ਵਾਸਤੇ, ਆਹ ਫੜੋ 500 ਰੁਪਏ। ਚੰਗਾ ਅੰਕਲੋ, ਇਜਾਜ਼ਤ ਦਿਓ ਸਾਨੂੰ, ਅਸੀਂ ਭਾਗਾਂ ਵਾਲੀ ਅਤੇ ਸ਼ਾਂਤੀ ਨੂੰ ਤੁਹਾਡੀਆਂ ਦੋਨਾਂ ਦੀਆਂ ਫੋਟੋਆਂ ਦਿਖਾਈਏ। ਬੋਬੀ ਓਏ ਫੋਟੋ ਲੈ ਅੰਕਲਾਂ ਦੀਆਂ। ਹਾਂ ਹਾਂ ਅੰਕਲ ਜੀ ਥੋੜ੍ਹਾ ਸੈੱਟ ਹੋ ਜਾਓ। ਆਹ ਲਓ ਅੰਕਲ ਸਮਾਈਲ ਕਰੋ। ਨਹੀਂ ਨਹੀਂ ਤੂੰ ਥੋੜ੍ਹਾ ਪਰਾਂ ਨੂੰ ਹੋ ਜਾ, ਮੈਂ ਤੇ ਹੁਣੇ ਤੋਂ ਛਤਰੀ ਖੋਲ ਕੇ ਸ਼ਾਂਤੀ ਦਾ ਇੰਤਜ਼ਾਰ ਕਰਾਂਗਾ। ਕੰਟਰੋਲ ਅੰਕਲ ਕੰਟਰੋਲ, ਸ਼ਾਂਤੀ ਨੇ ਤਾਂ ਸਾਰੀ ਉਮਰ ਤੁਹਾਡੇ ਨਾਲ ਹੀ ਰਹਿਣਾ ਛੱਤੜੀ ਥੱਲੇ, ਤੁਹਾਡੀ ਜੀਵਨ ਸਾਥੀ ਬਣ ਕੇ। ਸੀ ਯੂ ਵਾਂਸ ਅਗੇਨ, ਬਾਏ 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 ਬਾਏ। ਸ਼ਾਂਤੀ ਲਈ ਗੋਬੀ ਕਿਉਂ ਫਿਰ ਬੋਬੀ, ਕਿੱਦਾਂ ਲੱਗਾ ਮੇਰਾ ਅੱਜ ਦਾ ਜੁਗਾੜ? ਉਹ ਮੰਨ ਗਏ ਲੱਕੀ ਤੇਰੇ ਦਿਮਾਗ ਨੂੰ, ਅੱਜ ਫੇਰ ਕਮਾ ਲਿਆ 3000। ਚੱਲ।